ਪਿਆਰੇ ਦੋਸਤੋ, ਲਿਨਕਸ ਆਪਰੇਟਿੰਗ ਸਿਸਟਮ ਦੇ ਸਪੋਕਨ ਟਿਊਟੋਰਿਅਲ ਵਿੱਚ ਤੁਹਾਡਾ ਸਵਾਗਤ ਹੈ। ਇਸ ਟਿਊਟੋਰਿਅਲ ਵਿੱਚ ਅਸੀਂ ਕੁਝ ਬੇਸਿਕ ਕਮਾਂਡਸ ਪੜਾਂਗੇ। ਮੈਂ ਉਬੁੰਟੂ 10.04 ਦਾ ਇਸਤੇਮਾਲ ਕਰ ਰਿਹਾ ਹਾਂ। ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਲਿਨਕਸ ਆਪਰੇਟਿੰਗ ਸਿਸਟਮ ਦੇ ਨਾਲ ਕਿਵੇਂ ਸ਼ੁਰੂ ਕਰਨਾ ਹੈ, ਇਹ ਤੁਹਾਨੂੰ ਪਤਾ ਹੈ। ਜੇਕਰ ਨਹੀਂ ਤਾਂ spoken-tutorial.org ਵੈਬਸਾਈਟ ਉੱਤੇ ਦਿੱਤੇ ਗਏ ਇੱਕ ਹੋਰ ਸਪੋਕਨ ਟਿਊਟੋਰਿਅਲ ਨੂੰ ਰੈਫਰ ਕਰੋ। ਇਸ ਟਿਊਟੋਰਿਅਲ ਵਿੱਚ ਅਸੀਂ ਵੇਖਾਂਗੇ ਕਿ ਕਮਾਂਡਸ ਕੀ ਹੁੰਦੀਆਂ ਹਨ ਅਤੇ ਕਮਾਂਡ ਇੰਟਰਪ੍ਰੇਟਰ ਦਾ ਕੀ ਕੰਮ ਹੈ। ਫਿਰ ਅਸੀਂ ਜਾਣਾਂਗੇ ਕਿ ਮੈਨ ਕਮਾਂਡ ਦੇ ਇਸਤੇਮਾਲ ਨਾਲ ਲਿਨਕਸ ਵਿੱਚ ਹੈਲਪ ਕਿਵੇਂ ਲੱਭੀਦੀ ਹੈ। ਹੁਣ ਪਹਿਲਾ ਸਵਾਲ ਹੈ ਕਿ ਕਮਾਂਡਸ ਕੀ ਹੁੰਦੀਆਂ ਹਨ। ਸਧਾਰਨ ਸ਼ਬਦਾਂ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਲਿਨਕਸ ਕਮਾਂਡ ਅਜਿਹੇ ਸ਼ਬਦ ਹਨ ਜੋ ਲਿਖੇ ਜਾਣ ਦੇ ਕੁਝ ਐਕਸ਼ਨ ਦਾ ਕੰਮ ਕਰਦੇ ਹਨ। ਲਿਨਕਸ ਕਮਾਂਡਸ ਸ਼ਾਇਦ ਹੀ ਕਦੇ 4 ਅੱਖਰਾਂ ਤੋਂ ਵੱਡੇ ਹੋਣਗੇ, ਜਿਵੇਂ ਕਿ ਐਲਐਸ, ਵ੍ਹੋ, ਪੀਐਸ ਆਦਿ। ਕਮਾਂਡਸ ਛੋਟੇ ਅੱਖਰਾਂ ਵਿੱਚ ਹੁੰਦੀਆਂ ਹਨ ਅਤੇ ਉਹ ਕੇਸ ਸੇਂਸਿਟਿਵ ਹਨ। ਚਲੋ ਇੱਕ ਉਦਾਹਰਨ ਵੇਖਦੇ ਹਾਂ। ਐਪਲੀਕੇਸ਼ਨ ਮੈਨਿਊ ਵਿੱਚ ਜਾਓ, ਐਕਸੈਸਰੀਜ਼ ਨੂੰ ਚੁਣੋ ਅਤੇ ਫਿਰ ਦਿੱਤੇ ਗਏ ਆਪਸ਼ਨ ਵਿੱਚੋਂ ਟਰਮਿਨਲ ਉੱਤੇ ਕਲਿਕ ਕਰੋ। ਜਾਂ ਟਰਮਿਨਲ ਵਿੰਡੋ ਖੋਲ੍ਹਣ ਲਈ ਆਪਣੇ ਕੀਬੋਰਡ ਉੱਤੇ Ctrl Alt T ਪ੍ਰੈਸ ਕਰੋ। ਹੁਣ ਅਸੀਂ ਇੱਕ ਪ੍ਰੋਂਪਟ ਵੇਖ ਸਕਦੇ ਹਾਂ ਅਤੇ ਇੱਕ ਕਰਸਰ ਜੋ ਉਸਦੇ ਅੱਗੇ ਬਲਿੰਕ ਕਰ ਰਿਹਾ ਹੈ। ਇਹੀ ਹੈ ਜਿੱਥੇ ਸਾਨੂੰ ਕਮਾਂਡ ਟਾਈਪ ਕਰਨ ਦੀ ਲੋੜ ਹੁੰਦੀ ਹੈ। ਵ੍ਹੋ ਸ਼ਬਦ ਟਾਈਪ ਕਰੋ ਅਤੇ enter ਦਬਾਓ। ਅਸੀਂ ਲਾਗਿਨ ਹੋਏ ਯੂਜਰ ਦੇ ਨਾਮ ਵੇਖ ਸਕਦੇ ਹਾਂ। ਵਾਸਤਵ ਵਿੱਚ ਅਸੀਂ ਹੁਣੇ ਇੱਕ ਕਮਾਂਡ ਨੂੰ ਐਕਸੀਕਿਊਟ ਕੀਤਾ ਹੈ ਜੋ ਹੈ ਵ੍ਹੋ, ਜੋ ਦੱਸਦੀ ਹੈ ਕਿ ਕੌਣ-ਕੌਣ ਸਿਸਟਮ ਵਿੱਚ ਲਾਗਡ ਇਨ ਹਨ। ਲੇਕਿਨ ਕਿਹੜੀ ਐਂਟੀਟੀ ਇਹਨਾਂ ਕਮਾਂਡਸ ਨੂੰ ਐਕਸ਼ਨ ਵਿੱਚ ਬਦਲਦੀ ਹੈ ਜੋ ਕਿ ਕੁੱਝ ਅੱਖਰਾਂ ਤੋਂ ਜਿਆਦਾ ਨਹੀਂ ਹਨ। ਇਹ ਕਮਾਂਡ ਇੰਟਰਪ੍ਰੇਟਰ ਦਾ ਕੰਮ, ਜਿਸਨੂੰ ਸ਼ੈਲ ਵੀ ਕਹਿੰਦੇ ਹਨ। ਅਸੀਂ ਸ਼ੈਲ ਨੂੰ ਪ੍ਰੋਗਰਾਮ ਦੇ ਰੂਪ ਵਿੱਚ ਪਰਿਭਾਸ਼ਿਤ ਕਰ ਸਕਦੇ ਹਾਂ ਜੋ ਸਾਡੇ ਅਤੇ ਲਿਨਕਸ ਸਿਸਟਮ ਵਿਚਕਾਰ ਇੰਟਰਫੇਸ ਦੀ ਤਰ੍ਹਾਂ ਕੰਮ ਕਰਦਾ ਹੈ। ਸਾਨੂੰ ਆਪਰੇਟਿੰਗ ਸਿਸਟਮ ਲਈ ਐਕਸੀਕਿਊਟ ਕਰਨ ਲਈ ਕਮਾਂਡ ਐਂਟਰ ਕਰਨ ਦੀ ਆਗਿਆ ਦਿੰਦਾ ਹੈ। ਲਿਨਕਸ ਵਿੱਚ ਮਲਟੀਪਲ ਸ਼ੈਲਸ ਇੰਸਟਾਲ ਕਰਨਾ ਸੰਭਵ ਹੈ। ਇੱਥੇ ਉਪਯੋਗਕਰਤਾ ਆਪਣੀ ਪਸੰਦ ਦੇ ਸ਼ੈਲ ਚੁਣ ਸਕਦੇ ਹਨ। ਲਿਨਕਸ ਉੱਤੇ ਸਟੈਂਡਰਡ ਸ਼ੈਲ ਜੋ ਹਮੇਸ਼ਾ /bin/sh ਦੇ ਰੂਪ ਵਿੱਚ ਇੰਸਟਾਲਡ ਰਹਿੰਦਾ ਹੈ, ਜਿਸਨੂੰ ਬੈਸ਼ ਕਹਿੰਦੇ ਹਨ, ਜੋ ਗਨੂ ਸੂਟ ਆਫ ਟੂਲਸ ਵਿੱਚੋਂ ਹੈ। ਕਮਾਂਡਸ ਜੋ ਅਸੀਂ ਇਸ ਟਿਊਟੋਰਿਅਲ ਵਿੱਚ ਵੇਖਾਂਗੇ ਉਹ ਕਾਫ਼ੀ ਆਮ ਹਨ, ਜੋ ਮਾਮੂਲੀ ਬਦਲਾਵ ਦੇ ਨਾਲ ਲਗਭਗ ਸਾਰੇ ਲਿਨਕਸ ਸ਼ੈਲਸ ਉੱਤੇ ਚਲਦੀਆਂ ਹਨ। ਤਦ ਵੀ ਅਸੀਂ ਇਸ ਟਿਊਟੋਰਿਅਲ ਵਿੱਚ ਨੁਮਾਇਸ਼ ਲਈ ਸ਼ੈਲ ਦੇ ਰੂਪ ਵਿੱਚ ਬੈਸ਼ ਦਾ ਪ੍ਰਯੋਗ ਕਰਾਂਗੇ। ਉਹ ਇਸ ਲਈ ਕਿਉਂਕਿ ਬੈਸ਼ ਸਭ ਤੋਂ ਪ੍ਰਸਿੱਧ ਸ਼ੈਲ ਹੈ ਅਤੇ ਲਗਭਗ ਸਾਰੇ ਯੂਨਿਕਸ ਲਈ ਪੋਰਟੇਬਲ ਹੈ। ਦੂਜੇ ਸ਼ੈਲਸ ਵਿੱਚ ਬੋਰਨ ਸ਼ੈਲਸ ਸ਼ਾਮਿਲ ਹਨ, ਜੋ ਅਸਲੀ ਯੂਨਿਕਸ ਸ਼ੈਲ, C ਸ਼ੈਲ ਅਤੇ ਕੋਰਨ ਸ਼ੈਲ ਹਨ। ਇਹ ਦੇਖਣ ਦੇ ਲਈ ਕਿ ਅਸੀਂ ਕਿਹੜਾ ਸ਼ੈਲ ਇਸਤੇਮਾਲ ਕਰ ਰਹੇ ਹਾਂ, ਟਰਮਿਨਲ ਉੱਤੇ ਜਾਓ ਅਤੇ ਕਮਾਂਡ ਈਚੋ ਸਪੇਸ ਡਾਲਰ ਇਨ ਕੈਪੀਟਲ ਸ਼ੈਲ ਟਾਈਪ ਕਰੋ ਅਤੇ enter ਦਬਾਓ। ਆਮ ਤੌਰ ਤੇ ਆਉਟਪੁਟ /bin/bash ਹੁੰਦੀ ਹੈ, ਜੋ ਸਾਨੂੰ ਬੈਸ਼ ਸ਼ੈਲ ਦਿੰਦਾ ਹੈ। ਕਾਫ਼ੀ ਤਰੀਕੇ ਹਨ ਜਿਨ੍ਹਾਂ ਨਾਲ ਅਸੀਂ ਵੱਖ-ਵੱਖ ਸ਼ੈਲਸ ਨੂੰ ਚਲਾ ਸਕਦੇ ਹਾਂ, ਜੋ ਕਿ ਇੱਕ ਤਕਨੀਕੀ ਟਿਊਟੋਰਿਅਲ ਵਿੱਚ ਕੀਤੇ ਜਾਣਗੇ। ਕਮਾਂਡਸ ਵਾਸਤਵ ਵਿੱਚ ਫਾਇਲਸ ਹਨ, ਜਿਸ ਵਿੱਚ ਪ੍ਰੋਗਰਾਮਸ ਹੁੰਦੇ ਹਨ ਜੋ ਅਕਸਰ C ਵਿੱਚ ਲਿਖੇ ਹੁੰਦੇ ਹਨ। ਇਹ ਫਾਇਲਸ ਡਾਇਰੇਕਟਰੀਜ ਵਿੱਚ ਸ਼ਾਮਿਲ ਹੁੰਦੀਆਂ ਹਨ। ਇਹ ਪਤਾ ਕਰਨ ਲਈ ਕਿ ਕਮਾਂਡ ਕਿੱਥੇ ਸਟੋਰ ਕੀਤੀ ਜਾਂਦੀ ਹੈ, ਅਸੀਂ ਟਾਈਪ ਕਮਾਂਡ ਦਾ ਪ੍ਰਯੋਗ ਕਰ ਸਕਦੇ ਹਾਂ। ਕਮਾਂਡ ਪ੍ਰੋਂਪਟ ਉੱਤੇ ਟਾਈਪ ਸਪੇਸ ps ਟਾਈਪ ਕਰੋ ਅਤੇ enter ਦਬਾਓ। ਇਹ ਦੱਸਦਾ ਹੈ ਕਿ ps ਕਮਾਂਡ ਅਸਲ ਵਿੱਚ /bin ਡਾਇਰੇਕਟਰੀ ਵਿੱਚ ਸਟੋਰ ਕੀਤੀ ਗਈ ਇੱਕ ਫਾਇਲ ਹੈ। ਜਦੋਂ ਅਸੀਂ ਕਮਾਂਡ ਪ੍ਰੋਂਪਟ ਉੱਤੇ ਕਮਾਂਡ ਦਿੰਦੇ ਹਾਂ, ਤੱਦ ਸ਼ੈਲ ਡਾਇਰੇਕਟਰੀਜ ਦੀ ਸੂਚੀ ਵਿੱਚੋਂ ਕਮਾਂਡ ਦੇ ਨਾਮ ਨਾਲ ਮਿਲੀ ਹੋਈ ਫਾਇਲ ਨੂੰ ਲੱਭਦਾ ਹੈ। ਜੇਕਰ ਇਸ ਦਾ ਪਤਾ ਚੱਲਦਾ ਹੈ ਤਾਂ ਉਸ ਫਾਇਲ ਦਾ ਪ੍ਰੋਗਰਾਮ ਐਕਸੀਕਿਊਟ ਹੁੰਦਾ ਹੈ। ਜੇਕਰ ਨਹੀਂ ਤਾਂ ਕਮਾਂਡ ਨੋਟ ਫਾਊਂਡ ਐਰਰ ਦੇਵੇਗਾ। ਖੋਜੀਆਂ ਗਈਆਂ ਡਾਇਰੇਕਟਰੀਜ ਦੀ ਸੂਚੀ ਨੂੰ ਪਾਥ ਵੇਰੀਏਬਲ ਦੁਆਰਾ ਨਿਰਧਾਰਿਤ ਕੀਤਾ ਗਿਆ ਹੈ, ਜਿਵੇਂ ਕਿ ਅਸੀਂ ਬਾਅਦ ਵਿੱਚ ਵੇਖਾਂਗੇ। ਹੁਣ ਲਈ ਜੇਕਰ ਅਸੀਂ ਇਸ ਲਿਸਟ ਨੂੰ ਵੇਖਣਾ ਚਾਹੁੰਦੇ ਹਾਂ ਤਾਂ ਕੇਵਲ ਈਚੋ ਸਪੇਸ ਡਾਲਰ ਪਾਥ ਕਮਾਂਡ ਟਾਈਪ ਕਰੋ ਵੱਡੇ ਅੱਖਰਾਂ ਵਿੱਚ ਅਤੇ enter ਦਬਾਓ। ਕਮਾਂਡਸ ਦੀ ਗੱਲ ਕਰਦੇ ਹੋਏ ਇੱਥੇ ਇੱਕ ਮਹੱਤਵਪੂਰਨ ਚੀਜ਼ ਹੈ ਜੋ ਸਾਨੂੰ ਪਤਾ ਹੋਣੀ ਚਾਹੀਦੀ ਹੈ।
ਲਿਨਕਸ ਕਮਾਂਡਸ ਦੋ ਪ੍ਰਕਾਰ ਦੀਆਂ ਹੁੰਦੀਆਂ ਹਨ, ਐਕਸਟਰਨਲ ਕਮਾਂਡਸ ਅਤੇ ਇੰਟਰਨਲ ਕਮਾਂਡਸ। ਹੁਣ ਐਕਸਟਰਨਲ ਕਮਾਂਡ ਉਹ ਹਨ ਜੋ ਵੱਖਰੀਆਂ ਫਾਇਲਸ ਜਾਂ ਪ੍ਰੋਗਰਾਮਸ ਦੇ ਰੂਪ ਵਿੱਚ ਮੌਜੂਦ ਹਨ। ਲਿਨਕਸ ਵਿੱਚ ਲਗਭਗ ਸਾਰੀਆਂ ਕਮਾਂਡਸ ਇਸ ਪ੍ਰਕਾਰ ਦੀਆਂ ਹੁੰਦੀਆਂ ਹਨ, ਲੇਕਿਨ ਕੁਝ ਕਮਾਂਡਸ ਅਜਿਹੀਆਂ ਹਨ ਜਿਨ੍ਹਾਂ ਦੀ ਇੰਪਲੀਮੈਂਟੇਸ਼ਨ ਸ਼ੈਲ ਦੇ ਵਿੱਚ ਹੀ ਲਿਖੀ ਜਾਂਦੀ ਹੈ, ਉਹ ਵੱਖਰੀ ਫਾਇਲਸ ਦੇ ਰੂਪ ਵਿੱਚ ਮੌਜੂਦ ਨਹੀਂ ਹੁੰਦੀਆਂ। ਇਹ ਇੰਟਰਨਲ ਕਮਾਂਡਸ ਹੁੰਦੀਆਂ ਹਨ। ਈਚੋ ਕਮਾਂਡ, ਜਿਸ ਨੂੰ ਅਸੀਂ ਬਾਅਦ ਵਿੱਚ ਵੇਖਾਂਗੇ, ਵਾਸਤਵ ਵਿੱਚ ਇੱਕ ਇੰਟਰਨਲ ਕਮਾਂਡ ਹੈ। ਟਰਮਿਨਲ ਉੱਤੇ ਜਾਓ ਅਤੇ ਕਮਾਂਡ ਟਾਈਪ ਕਰੋ, ਟਾਈਪ ਸਪੇਸ ਈਚੋ ਅਤੇ enter ਦਬਾਓ। ਆਉਟਪੁਟ ਦਿਖਾਉਂਦਾ ਹੈ ਕਿ ਈਚੋ ਇੱਕ ਬੁਲੇਟਿਨ ਸ਼ੈਲ ਹੁੰਦਾ ਹੈ। ਸੋ ਫਾਇਲ ਨੇਮ ਦੇਣ ਦੀ ਬਜਾਏ ਇਹ ਦੱਸਦਾ ਹੈ ਕਿ ਈਚੋ ਕਮਾਂਡ ਦੀ ਇੰਪਲੀਮੈਂਟੇਸ਼ਨ ਸ਼ੈਲ ਲਈ ਇੰਟਰਨਲ ਹੈ, ਇਸ ਲਈ ਇਸਨੂੰ ਇੰਟਰਨਲ ਕਮਾਂਡ ਕਹਿੰਦੇ ਹਨ। ਇੱਕ ਹੋਰ ਮਹੱਤਵਪੂਰਨ ਚੀਜ਼ ਜੋ ਸਾਨੂੰ ਸਮਝਣੀ ਚਾਹੀਦੀ ਹੈ, ਉਹ ਹੈ ਕਮਾਂਡਸ ਦੀ ਸੰਰਚਨਾ। ਕਮਾਂਡਸ ਇੱਕ ਜਾਂ ਇੱਕ ਤੋਂ ਜ਼ਿਆਦਾ ਸ਼ਬਦ ਦੇ ਹੋ ਸਕਦੇ ਹਨ, ਜੋ ਕਿ ਖਾਲੀ ਥਾਵਾਂ ਦੁਆਰਾ ਵੱਖ ਕੀਤੇ ਹੁੰਦੇ ਹਨ। ਦੂੱਜੇ ਕੇਸ ਵਿੱਚ ਪਹਿਲਾ ਸ਼ਬਦ ਕਮਾਂਡ ਦਾ ਅਸਲੀ ਨਾਮ ਹੈ, ਜਦੋਂ ਕਿ ਬਾਕੀ ਸ਼ਬਦ ਆਰਗੁਮੇਂਟਸ ਹਨ। ਆਰਗੁਮੇਂਟ ਆਪਸ਼ਨ ਜਾਂ ਐਕਸਪ੍ਰੈਸ਼ਨ ਹੋ ਸਕਦੇ ਹਨ। ਨਿਰਧਾਰਿਤ ਕੀਤੇ ਆਪਸ਼ਨ ਦੇ ਆਧਾਰ ਉੱਤੇ ਇੱਕ ਕਮਾਂਡ ਵੱਖ-ਵੱਖ ਕੰਮ ਕਰ ਸਕਦੀ ਹੈ। ਆਮ ਤੌਰ ਤੇ ਇਸ ਤੋਂ ਪਹਿਲਾਂ ਇੱਕ ਸਿੰਗਲ ਜਾਂ ਡਬਲ ਮਾਈਨਸ ਚਿੰਨ੍ਹ ਹੁੰਦਾ ਹੈ, ਜਿਸ ਨੂੰ ਸ਼ਾਰਟ ਜਾਂ ਲੌਂਗ ਆਪਸ਼ਨ ਕਹਿੰਦੇ ਹਨ। ਟਰਮਿਨਲ ਵਿੰਡੋ ਉੱਤੇ ਜਾਓ ਅਤੇ ਕਮਾਂਡ ਟਾਈਪ ਕਰੋ ਅਤੇ ਉਨ੍ਹਾਂ ਦੇ ਆਉਟਪੁਟ ਵੇਖੋ। ਟਰਮਿਨਲ ਵਿੰਡੋ ਨੂੰ ਖਾਲੀ ਕਰਨ ਲਈ ਕਲੀਅਰ ਟਾਈਪ ਕਰੋ। ਉਸ ਦੇ ਬਾਅਦ ਐਲਐਸ ਟਾਈਪ ਕਰੋ ਅਤੇ enter ਦਬਾਓ। ਦੁਬਾਰਾ ਫਿਰ ਕਲੀਅਰ ਟਾਈਪ ਕਰੋ ਅਤੇ enter ਦਬਾਓ। ਐਲਐਸ ਸਪੇਸ -a ਟਾਈਪ ਕਰੋ ਅਤੇ enter ਦਬਾਓ। ਟਰਮਿਨਲ ਵਿੰਡੋ ਨੂੰ ਖਾਲੀ ਕਰਨ ਲਈ ਕਲੀਅਰ ਟਾਈਪ ਕਰੋ। ਹੁਣ ਐਲਐਸ ਸਪੇਸ -all ਟਾਈਪ ਕਰੋ ਅਤੇ enter ਦਬਾਓ। ਦੁਬਾਰਾ ਫਿਰ ਟਰਮਿਨਲ ਨੂੰ ਖਾਲੀ ਕਰਨ ਲਈ ਕਲੀਅਰ ਟਾਈਪ ਕਰੋ। ਹੁਣ ਐਲਐਸ ਸਪੇਸ -d ਟਾਈਪ ਕਰੋ ਅਤੇ enter ਦਬਾਓ। ਇਸ ਸਮੇਂ ਇਹ ਸਮਝਣਾ ਕਾਫੀ ਹੈ ਕਿ ਆਪਸ਼ਨ ਦੇ ਬਦਲਾਵ ਨਾਲ ਕਮਾਂਡ ਦਾ ਵਰਤਾਓ ਕਿਵੇਂ ਬਦਲਦਾ ਹੈ। ਲਿਨਕਸ ਵਿੱਚ ਸਾਡੇ ਕੋਲ ਕਾਫੀ ਸਾਰੀਆਂ ਕਮਾਂਡਸ ਹਨ। ਹਰ ਇੱਕ ਵਿੱਚ ਕਾਫੀ ਸਾਰੇ ਵੱਖਰੇ ਆਪਸ਼ਨ ਹਨ। ਕਮਾਂਡਸ ਨੂੰ ਆਪਸ ਵਿੱਚ ਵੀ ਜੋੜਿਆ ਜਾ ਸਕਦਾ ਹੈ, ਜਿਵੇਂ ਕਿ ਅਸੀਂ ਬਾਅਦ ਵਿੱਚ ਵੇਖਾਂਗੇ। ਸੋ ਇੰਨਾ ਕੁਝ ਅਸੀਂ ਦਿਮਾਗ ਵਿੱਚ ਕਿਵੇਂ ਰੱਖਦੇ ਹਾਂ। ਅਸਲ ਵਿੱਚ ਤੁਹਾਨੂੰ ਇਸ ਦੀ ਜ਼ਰੂਰਤ ਨਹੀਂ, ਕਿਉਂਕਿ ਲਿਨਕਸ ਵਿੱਚ ਉੱਤਮ ਆਨਲਾਈਨ ਹੈਲਪ ਜਾਂ ਮਦਦ ਦੀ ਸਹੂਲਤ ਉਪਲੱਬਧ ਹੈ। ਮੈਨ ਕਮਾਂਡ ਸਿਸਟਮ ਉੱਤੇ ਉਪਲੱਬਧ ਸਾਰੀਆਂ ਕਮਾਂਡਸ ਦੇ ਬਾਰੇ ਵਿੱਚ ਡਾਕੂਮੈਂਟੇਸ਼ਨ ਪ੍ਰਦਾਨ ਕਰਦਾ ਹੈ। ਉਦਾਹਰਣ ਲਈ ਐਲਐਸ ਕਮਾਂਡ ਦੇ ਬਾਰੇ ਜਾਣਨ ਲਈ ਤੁਹਾਨੂੰ ਟਰਮਿਨਲ ਉੱਤੇ ਜਾਣਾ ਪਵੇਗਾ। ਐਲਐਸ ਆਰਗੂਮੈਂਟ ਦੇ ਨਾਲ ਮੈਨ ਕਮਾਂਡ ਟਾਈਪ ਕਰੋ, ਜੋ ਹੈ ਟਾਈਪ ਮੈਨ ਸਪੇਸ ਐਲਐਸ ਅਤੇ enter ਦਬਾਓ। ਇਸ ਤੋਂ ਬਾਹਰ ਆਉਣ ਲਈ q ਦਬਾਓ। ਮੈਨ ਸਿਸਟਮ ਦਾ ਮੈਨਿਊਅਲ ਪੇਜ ਹੈ। ਹਰ ਇੱਕ ਆਰਗੁਮੇਂਟ ਜੋ ਮੈਨ ਨੂੰ ਦਿੱਤਾ ਜਾਂਦਾ ਹੈ, ਉਹ ਆਮ ਤੌਰ ਤੇ ਇੱਕ ਪ੍ਰੋਗਰਾਮ ਦਾ ਨਾਮ, ਯੂਟਿਲਿਟੀ ਜਾਂ ਫੰਕਸ਼ਨ ਹੁੰਦਾ ਹੈ। ਇਸ ਹਰੇਕ ਆਰਗੁਮੇਂਟ ਨਾਲ ਸੰਬੰਧਿਤ ਮੈਨਿਊਅਲ ਪੇਜ ਫਿਰ ਲੱਭਿਆ ਜਾਂਦਾ ਹੈ ਅਤੇ ਵਿਖਾਇਆ ਜਾਂਦਾ ਹੈ। ਇੱਕ ਸੈਕਸ਼ਨ ਜੇਕਰ ਪ੍ਰਦਾਨ ਕੀਤਾ ਹੈ, ਇਹ ਮੈਨ ਨੂੰ ਮੈਨਿਊਅਲ ਦੇ ਉਸੇ ਸੈਕਸ਼ਨ ਵਿੱਚ ਦੇਖਣ ਲਈ ਕਹੇਗਾ। ਡਿਫਾਲਟ ਐਕਸ਼ਨ ਇਹ ਹੈ ਕਿ ਸਾਰੇ ਉਪਲੱਬਧ ਸੈਕਸ਼ਨ ਵਿੱਚੋਂ ਖੋਜਣਾ, ਅਤੇ ਉਹ ਵੀ ਇੱਕ ਪੂਰਵ ਨਿਰਧਾਰਿਤ ਕ੍ਰਮ ਵਿੱਚ, ਅਤੇ ਲੱਭੇ ਗਏ ਪੇਜਾਂ ਵਿੱਚੋਂ ਸਿਰਫ ਪਹਿਲਾ ਪੇਜ ਦਿਖਾਉਣ ਲਈ, ਭਾਵੇਂ ਕਿ ਉਹ ਪੇਜ ਲਈ ਸੈਕਸ਼ਨ ਵਿੱਚ ਮੌਜੂਦ ਹੈ। ਤੁਸੀਂ ਮੈਨ ਕਮਾਂਡ ਦੇ ਬਾਰੇ ਵਿੱਚ ਜਿਆਦਾ ਜਾਣਨ ਲਈ ਮੈਨ ਕਮਾਂਡ ਦੀ ਵਰਤੋਂ ਕਰ ਸਕਦੇ ਹੋ। ਟਰਮਿਨਲ ਉੱਤੇ ਜਾਓ ਅਤੇ ਮੈਨ ਸਪੇਸ ਮੈਨ ਟਾਈਪ ਕਰੋ ਅਤੇ enter ਦਬਾਓ। ਇਸ ਤੋਂ ਬਾਹਰ ਆਉਣ ਲਈ q ਦਬਾਓ। ਮੈਨ ਕਮਾਂਡ ਵਿੱਚ ਕਈ ਆਪਸ਼ਨ ਹਨ। ਇੱਥੇ ਮੈਂ ਤੁਹਾਨੂੰ ਜ਼ਿਆਦਾ ਲਾਭਦਾਇਕ ਆਪਸ਼ਨ ਦੇ ਬਾਰੇ ਵਿੱਚ ਦੱਸਾਂਗਾ। ਕਦੇ ਕਦੇ ਸਾਨੂੰ ਪਤਾ ਹੁੰਦਾ ਹੈ ਕਿ ਅਸੀਂ ਕੀ ਕਰਨਾ ਚਾਹੁੰਦੇ ਹਾਂ, ਲੇਕਿਨ ਸਹੀ ਕਮਾਂਡ ਨਹੀਂ ਪਤਾ ਹੁੰਦੀ। ਤਦ ਅਸੀਂ ਕੀ ਕਰ ਸਕਦੇ ਹਾਂ, ਮੈਨ -k ਆਪਸ਼ਨ ਪ੍ਰਦਾਨ ਕਰਦਾ ਹੈ, ਜੋ ਇੱਕ ਕੀਵਰਡ ਨੂੰ ਲੈਂਦਾ ਹੈ ਅਤੇ ਫਿਰ ਕਮਾਂਡ ਦੀ ਸੂਚੀ ਅਤੇ ਉਨ੍ਹਾਂ ਦਾ ਸੰਖੇਪ ਮਕਸਦ ਦੱਸਦਾ ਹੈ। ਉਦਾਹਰਣ ਲਈ ਡਾਇਰੇਕਟਰੀ ਬਣਾਉਣ ਲਈ ਸ਼ਾਇਦ ਸਾਨੂੰ ਸਹੀ ਕਮਾਂਡ ਦਾ ਪਤਾ ਨਾ ਹੋਵੇ।
ਤਾਂ ਅਸੀਂ ਕਮਾਂਡ ਪ੍ਰੋਂਪਟ ਉੱਤੇ ਜਾ ਸਕਦੇ ਹਾਂ ਅਤੇ ਮਾਨ ਸਪੇਸ ਮਾਈਨਸ k ਸਪੇਸ ਡਾਇਰੈਕਟਰੀਜ਼ ਟਾਈਪ ਕਰਦੇ ਹਾਂ ਅਤੇ enter ਦਬਾਉਂਦੇ ਹਾਂ। ਹੁਣ ਅਸੀਂ ਹਰ ਇੱਕ ਕਮਾਂਡ ਖੋਜ ਸਕਦੇ ਹਾਂ ਤਾਂ ਕਿ ਵੇਖ ਸਕੀਏ ਕਿ ਅਸਲ ਵਿੱਚ ਸਾਨੂੰ ਕੀ ਚਾਹੀਦਾ ਹੈ। ਇਹੀ ਚੀਜ਼ ਐਪਰੋਪੋਸ ਕਮਾਂਡ ਦੀ ਵਰਤੋ ਕਰਕੇ ਵੀ ਪ੍ਰਾਪਤ ਕਰ ਸਕਦੇ ਹਾਂ। ਕਮਾਂਡ ਪ੍ਰੋਂਪਟ ਉੱਤੇ ਐਪਰੋਪੋਸ ਸਪੇਸ ਡਾਇਰੈਕਟਰੀਜ਼ ਟਾਈਪ ਕਰੋ ਅਤੇ ਆਉਟਪੁਟ ਦੇਖਣ ਲਈ enter ਦਬਾਓ। ਕਦੇ ਕਦੇ ਸਾਨੂੰ ਸਿਰਫ ਇਹ ਜਾਣਨਾ ਹੁੰਦਾ ਹੈ ਕਿ ਕਮਾਂਡ ਕੀ ਕਰਦੀ ਹੈ। ਉਸ ਹਾਲਤ ਵਿੱਚ ਅਸੀਂ ਵ੍ਹਾਟਿਸ ਕਮਾਂਡ ਜਾਂ man -f ਕਮਾਂਡ ਦਾ ਇਸਤੇਮਾਲ ਕਰ ਸਕਦੇ ਹਾਂ। ਦੋਵੇਂ ਹੀ ਕਮਾਂਡ ਦੇ ਬਾਰੇ ਇੱਕ ਲਾਇਨ ਦੀ ਜਾਣਕਾਰੀ ਦਿੰਦੇ ਹਨ। ਟਰਮਿਨਲ ਉੱਤੇ ਜਾਓ। ਟਰਮਿਨਲ ਨੂੰ ਕਲਿਅਰ ਕਰਨ ਲਈ ਕਲੀਅਰ ਟਾਈਪ ਕਰੋ। ਹੁਣ ਵ੍ਹਾਟਿਸ ਸਪੇਸ ਐਲਐਸ ਟਾਈਪ ਕਰੋ ਅਤੇ enter ਦਬਾਓ। ਕੁੱਝ ਕਮਾਂਡਸ ਵਿੱਚ ਕਈ ਆਪਸ਼ਨ ਹੁੰਦੇ ਹਨ। ਹੋ ਸਕਦਾ ਹੈ ਅਸੀਂ ਇੱਕ ਕਮਾਂਡ ਦੇ ਵੱਖਰੇ ਆਪਸ਼ਨ ਦੀ ਸੂਚੀ ਪ੍ਰਾਪਤ ਕਰਨਾ ਚਾਹੁੰਦੇ ਹਾਂ। ਤਦ ਅਸੀਂ -help ਆਪਸ਼ਨ ਦਾ ਇਸਤੇਮਾਲ ਕਰਦੇ ਹਾਂ। ਕਮਾਂਡ ਪ੍ਰੋਂਪਟ ਉੱਤੇ ਜਾਓ ਅਤੇ ਐਲਐਸ ਸਪੇਸ -help ਟਾਈਪ ਕਰੋ ਅਤੇ enter ਦਬਾਓ। ਮੈਂ ਉੱਤੇ ਸਕਰੋਲ ਕਰਾਂਗਾ ਤਾਂ ਕਿ ਤੁਸੀ ਇਸ ਮੈਨਿਊਅਲ ਪੇਜ ਉੱਤੇ ਸਾਰੇ ਆਪਸ਼ਨ ਵੇਖ ਸਕੋ। ਲਿਨਕਸ ਸਪੋਕਨ ਟਿਊਟੋਰਿਅਲ ਦੇ ਇਸ ਭਾਗ ਲਈ ਬਸ ਇੰਨਾ ਹੀ। ਸਪੋਕਨ ਟਿਊਟੋਰਿਅਲ ਪ੍ਰੋਜੇਕਟ ਟਾਕ ਟੂ ਅ ਟੀਚਰ ਪ੍ਰੋਜੇਕਟ ਦਾ ਹਿੱਸਾ ਹੈ ਜੋ ਭਾਰਤ ਸਰਕਾਰ ਦੀ ਐਮਐਚਆਰਡੀ ਦੇ ਰਾਸ਼ਟਰੀ ਸਾਖਰਤਾ ਮਿਸ਼ਨ ਥ੍ਰੂ ਆਈਸੀਟੀ ਰਾਹੀਂ ਸਪੋਰਟ ਕੀਤਾ ਗਿਆ ਹੈ। ਇਸ ਮਿਸ਼ਨ ਉੱਤੇ ਜਿਆਦਾ ਜਾਣਕਾਰੀ ਇਸ ਲਿੰਕ ਉੱਤੇ ਉਪਲੱਬਧ ਹੈ। ਇਹ ਸਕਰਿਪਟ ਹਰਮੀਤ ਸੰਧੂ ਦੁਆਰਾ ਅਨੁਵਾਦਿਤ ਹੈ। ਆਈਆਈਟੀ ਬੰਬੇ ਵੱਲੋਂ ਮੈਂ ਹੁਣ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਸਤਿ ਸ਼੍ਰੀ ਅਕਾਲ।